जस पंजाबी देखने वाले तो पंजाबी माँ बोलू प्यार करने वाले प्यारे प्यारे पंजाबियों मेरे वालों प्यार भरी सत श्री अकाल। मैं हाजिर हाँ जी जगतार सिंह जग्गी ते आज दा खास प्रोग्राम लैके तुहाडे रूबरू। प्रोग्राम जिहड़ा इह हुंदा खास तौर पर अज दे दिन सुलीवा दे नाल सुलीवा एनर्जी फॉर एवरी वन गल करी दी है ते बहुत ही लाहेवंद भी साबित हो रहा प्रोग्राम ते नाल दी नाल बहुत वड्डी जानकारी जिहड़ी सानू मिलदी है। कैलीफोर्निया दा असीं जिक्र करिए ते कैलीफोर्निया दे विच इस चीज़ की अज बहुत वड्डी जरूरत महसूस की जा रही है कि सोलर एनर्जी जिहड़ी है उन्हूं वरतना चाहिए तो किवें वरतना चाहिए। उदे फिर असी गल करी दी है सुलीवा दी गल इस करके करी दी है कि सुलीवा दे विच वो बहुत सारे गुण हैगे आ जिहड़े कि बाकी कंपनियां दे विच नहीं हैगे। सब तो वड्डा गुण हैगा जिहड़ा साडे वास्ते सारियां वास्ते पंजाबियों वास्ते खास तौर पर वो है कि सुलीवा दे विच जस औलख हैगे ने और उन्होंने फिर कोई कुछ कहण दी लोड़ नहीं। एक अपने आप दे विच ही बहुत वड्डी गरंटी हैगे ने साडे पंजाबियों वास्ते कम्यूनिटी का वैल नोन नाम ने ते जो वह बैठे तो फिर अपन किसी तरह चिंता की लोड़ नहीं। तो अज जिथे सुलीवा दे विच बैठे ने उत्थे साडे स्टूडियो दे विच भी बैठे ने सो उन्हां नाल गलबात करदे आ ते जानदे आ सुलीवा बारे होर जानकारी। जी जस भाजी सत श्रीकाल बहुत बहुत स्वागत जी। सत श्रीकाल जी तुहानू जग्गी जी ते तुहाडा चैनल वेख रही सारी संगत नूं वी सत श्रीकाल। हाँ जी चलो थैंक यू जी तुसी स्टूडियो विच गाहे विगाहे आके एक तो चलो वैसे शुगल मेला रौनक मेला हो जाता दर्शन मेले हो जाते हैं तो एक बड़ी वड्डी जानकारी साडे दर्शकों वास्ते मिल जाती है। जी जी अच्छा हुण असीं जिथे भी जाने हुण पिछे जे असीं एले गए सीगे तीन चार दिन वास्ते जिथे भी जाने तो यह हुण पंजाबियों दे विच काफ़ी चर्चा छिड़ी हुई है छिड़ जाती है अजकल जिथे भी जाने लाइट की खास तौर पर बिजली महंगी हो गई है जे हो गया वो हो गया तो जो ये गल छिड़ती है तो फिर गल आउंदी है भी असीं सोलर सिस्टम लवा लैना चाहिए। जी ईवन हुण बहुत वड्डे वड्डे अदारियां दे विच भी सोलर सिस्टम लग रहे ने हरिमंदर साहब पंजाब की गल करिए उत्थे भी मतलब कहण दा पूरी दुनिया की एक बड़ी वड्डी जरूरत बन गई है। बिल्कुल तो असीं कैलीफोर्निया की फिलहाल गल करिए तो कैलीफोर्निया दे विच इस साल भी अगां काफ़ी लगियां ने लाइट काफ़ी जा रही है तो महंगी भी हो रही। हाँ जी दोनों चीज़ा ने कैलीफोर्निया की गल करिए एक तो लाइट जाती है जी ते कट लगने शुरू हो गए ने ते सैकंड बिजली जिहड़ी है वो हर साल काफ़ी ज़्यादा महंगी हो जाती है। सो असी गल पहला तो यह साडे दर्शकों नूं दसीए भी सोलर सिस्टम लवाउणा क्यों जरूरी है फिर असी गल सुलीवा दी करांगे। जी बिल्कुल सब तो पहला सोलर सिस्टम लवाउण दा इक साडे कोल एक जे आपां बिजली नूं पावर नूं रिप्लेस करना है तो सोलर ही एक जरिया है जिदे आपां सूरज की हेल्प दे नाल इहनूं आपां बिजली बना के पावर जिहड़ी है अपने इलैक्ट्रिसिटी प्रोवाइडर की पावर नूं रिप्लेस कर सकते जी। तो यह है कि लोड जिहड़ी है वो इन्नी वधदी जा रही है असीं बिजी जदों हो जांदे फिर सानूं इह वी पता लग जांदा भी चर्चा जिहड़ी है मार्केट दे विच सोलर दी होण लगी हो रही है। सो काफ़ी काम बिजी हो रहा जी लोड वधदी जा रही है तो फ्यूचर जिहड़ा वह सोलर ही है जी। जी सो असी इस करके गल करते हैं कि सुलीवा की भी गल करी दी है तो जो कहते भी सोलर की जरूरत बढ़ रही है जी सोलर एनर्जी जी है वो लोग हुण लवा रहे ने डिमांड बढ़ रही है। बिल्कुल तो उवें उवें असी गल करिए तो सुलीवा की डिमांड अगर कंपनियों चो असी गल करिए जी तो सोलर कंपनियों चो सुलीवा की डिमांड काफ़ी ज़्यादा तुम आप ही नोट कर रहे हो चीज़। बिल्कुल असं भी नोट करते हैं असं भी सारे तकरीबन फ्रेंड सर्कल ने लवाया हुआ तो फ्रेंड सर्कल ने सब ने लवाए हुए हैं तो मैं भी हम बिल बुल दते हुए बहुत जरूरी लगना चाहिए। हाँ जी हाँ जी सो असी यह गल करिए जो बहुत खासियत की असं पे गल करते जी खासियत तो पहला भी असं गल कर सकते हैं जिम्मे डिमांड बहुत ज़्यादा बढ़ रही है जी सोलर सिस्टम की बिल्कुल लवाण की तो वास्ते जोड़े है यदा मतलब ये जिम्मे बाकी चीज़ा महंगा हुई हैं ये भी पार्ट्स वगैरह का थोड़े वाल महंगे हो सकते हैं या नहीं। महंगे हो सकते नहीं महंगे हो गए जी हो गए थोड़े बहुत ऑलरेडी हो चुके हैं लाइक 30-35% तक जो प्राइस सोलर दे भी अप हो चुके। अच्छा जी तुम मार्केट से एक उदा देख लो एक जो कि टेबल कुर्सी आप ऑर्डर करनी हो तो पहला तो 4 महीने वो तो समान नहीं आता दूजी गल मिलता महंगा। सो बिल्कुल जी स्लीव आई मीन नॉट सुलीवा ओवरऑल जी सोलर इंडस्ट्री है ਉਹਦੇ ਵਿੱਚ ਜਿਹੜਾ ਬਾਕੀਆਂ ਵਾਂਗੂ ਪ੍ਰਾਈਸ ਅਪ ਹੋ ਗਏ। ਬਿਲਕੁਲ ਜੀ ਹੁਣ ਕੈਲੀਫੋਰਨੀਆ ਦੀ ਗੱਲ ਕਰੀਏ ਗੈਸ ਦੇ ਪ੍ਰਾਈਸ ਅਪ ਹੋ ਗਏ ਆ ਘਰਾਂ ਦੀਆਂ ਪ੍ਰਾਈਸਾਂ ਅਪ ਜਾ ਰਹੀਆਂ ਤੇ ਸੋਲਰ ਦੇ ਵੀ ਅਪ ਹੋਣੇ ਹੋਣੇ ਹੋਰ ਵੀ ਜਾ ਸਕਦੇ ਨੇ ਇਸੇ ਕਰਕੇ ਅਸੀਂ ਸਾਡੇ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਫਟਾਫਟ ਤੁਸੀਂ ਜਸ ਔਲਖ ਜੀ ਨੂੰ ਕਾਲ ਕਰ ਲਓ ਜਾਂ ਅਹਿਮਦ ਕਾਜ਼ੀ ਸਾਹਿਬ ਹੈਗੇ ਨੇ ਜੀ ਬਹੁਤ ਵਧੀਆ ਉਹ ਵੀ ਪੰਜਾਬੀ ਵੀ ਬੋਲਦੇ ਨੇ ਨਾਲ ਸਾਰੀਆਂ ਚਲੋ ਭਾਸ਼ਾਵਾਂ ਹੈਗੀਆਂ ਉਰਦੂ ਵੀ ਹੈ ਇੰਗਲਿਸ਼ ਵੀ ਹੈਗੀ ਆ ਉਹ ਵੀ ਭਾਜੀ ਵੀ ਤਾਂ ਆਪਾਂ ਪੰਜਾਬੀ ਦੀ ਜ਼ਿਆਦਾਤਰ ਗੱਲ ਕਰੀ ਦੀ ਆ ਇੱਕ ਸਾਡੇ ਜਿਹੜੇ ਦਰਸ਼ਕ ਨੇ ਜੀ ਖਾਸ ਤੌਰ ਤੇ ਅਸੀਂ ਜਸ ਪੰਜਾਬੀ ਦਰਸ਼ਕਾਂ ਦੀ ਗੱਲ ਕਰੀਏ ਉਹ ਪੰਜਾਬੀ ਦੇ ਵਿੱਚ ਹੀ ਗੱਲ ਕਰਕੇ ਖੁਸ਼ ਆ ਉਹਨਾਂ ਤਸੱਲੀ ਜਿਹੜੀ ਆ ਉਹ ਅੱਗੇ ਪੰਜਾਬੀ 'ਚ ਗੱਲ ਹੋਏਗੀ ਤਾਂ ਹੀ
ਵਧੀਆ ਲੱਗਦਾ ਉਹਨਾਂ ਨੂੰ ਜੀ ਆਇਆਂ ਨੂੰ ਜੀ ਹਾਂਜੀ ਦਾਸ ਪੰਜਾਬੀ ਨੂੰ ਪਿਆਰ ਕਰਦਾ ਮੈਂ ਪੰਜਾਬੀ ਨੂੰ ਪਿਆਰ ਵੀ ਕਰਦੇ ਹੋ ਪੰਜਾਬੀ ਨੂੰ ਪ੍ਰਮੋਟ ਵੀ ਕਰਦੇ ਪ੍ਰਮੋਟ ਵੀ ਕਰਦੇ ਹਾਂ ਜੀ ਇਹ ਹੀ ਖਾਸੀਅਤ ਹੈ ਜੱਸ ਔਲਖ ਦੀ ਅਤੇ ਅੱਛਾ ਅਸੀਂ ਹੁਣ ਸਲੀਵਾ ਦੀ ਗੱਲ ਕਰੀਏ ਸੀ ਸਲੀਵਾ ਦੀ ਖਾਸੀਅਤ ਦੀ ਗੱਲ ਕਰੀਏ ਮਤਲਬ ਸਿੱਧੇ ਲਫਜ਼ਾਂ ਦੇ ਸਵਾਲ ਇਹ ਬਣਦਾ ਕਿ ਸਲੀਵਾ ਹੀ ਕਿਉਂ ਦੇਖੋ ਕੋਈ ਵੀ ਆਪਾਂ ਕੰਮ ਕਰਦੇ ਹਾਂ ਜਾਂ ਕੋਈ ਪ੍ਰੋਡਕਟ ਲੈਂਦੇ ਹਾਂ ਤਾਂ ਅਸੀਂ ਸਭ ਤੋਂ ਪਹਿਲਾਂ ਇਹ ਲੈਂਦੇ ਹਾਂ ਕਿ ਉਹ ਪ੍ਰੋਡਕਟ ਹੰਢਣਸਾਰ ਹੋਵੇ ਜੀ ਸਭ ਤੋਂ ਵੱਡੀ ਗੱਲ ਹੈ ਜੀ ਫਿਰ ਅਸੀਂ ਇਹ ਵੇਖਦੇ ਹਾਂ ਕਿ ਉਹਦਾ ਪ੍ਰਾਈਸ ਜਿਹੜਾ ਹੈ ਉਹ ਠੀਕ ਠਾਕ ਹੈਗਾ ਜੀ ਸੋ ਇਹ ਦੋਵੇਂ ਚੀਜ਼ਾਂ ਨੂੰ ਅਸੀਂ ਸਲੀਵਾ ਜਿਹੜੀ ਹੈ ਉਹ ਬੜੇ ਵਧੀਆ ਤਰੀਕੇ ਨਾਲ ਅਸੀਂ ਆਪਣੇ ਆਪ ਨੂੰ ਮਾਰਕੀਟ 'ਚ ਪੇਸ਼ ਕੀਤਾ ਹੋਇਆ ਲੈ ਕੇ ਆਉਂਦਾ ਸਾਡਾ ਪ੍ਰੋਡਕਟ ਜਿਹੜਾ ਉਹਨੂੰ ਉਹ ਜੇ ਵੇਖਿਆ ਜਾਵੇ ਤਾਂ ਮਾਰਕੀਟ ਦੇ ਵਿੱਚ ਲਾਈਕ ਇਸ ਵੇਲੇ ਸੌਵਾਂ ਦੇ ਹਜ਼ਾਰਾਂ ਦੇ ਹਿਸਾਬ ਨਾਲ ਸੋਲਰ ਕੰਪਨੀਆਂ ਤੁਰੀਆਂ ਫਿਰਦੀਆਂ ਜੀ ਪਰ ਕੋਈ ਅਸੀਂ ਜੇ ਆਪਣੇ ਆਪਣੇ ਕੰਪੀਟੀਟਰ ਕਿਸੇ ਨੂੰ ਮੰਨਦੇ ਹਾਂ ਜਾਂ ਇੱਕ ਜਾਂ ਦੋ ਕੰਪਨੀਆਂ ਨੇ ਸਾਰੇ ਅਮਰੀਕਾ ਦੇ ਵਿੱਚ ਸੋ ਪ੍ਰੋਡਕਟ ਸਾਡੇ ਦੀ ਜਿਹੜੀ ਉਹ ਇੰਨਾ ਪਾਵਰਫੁੱਲ ਹੈ ਇੱਕ ਇਹ ਵੀ ਦੇਖਿਆ ਸੀ ਆਪਾਂ ਮੇਰੇ ਥਰੂ ਹੀ ਤੁਹਾਨੂੰ ਇੱਕ ਦੋ ਕੰਪਨੀਆਂ ਨੇ ਆਫਰ ਕੀਤੇ ਆ ਮਤਲਬ ਕਿਹਾ ਸੀਗਾ ਸਾਡੀ ਗੱਲ ਕਰਾ ਦਿਓ ਬਿਲਕੁਲ ਵੀ ਅਸੀਂ ਕਰਨਾ ਚਾਹੁੰਦੇ ਹਾਂ ਅਤੇ ਮੈਂ ਕਿਹਾ ਵੀ ਉਹਨਾਂ ਨੂੰ ਤੁਸੀਂ ਜਿੱਦਾਂ ਤੁਸੀਂ ਵੀ ਗੱਲ ਕੀਤੀ ਵੀ ਤੁਸੀਂ ਹੋਰ ਕੰਪਨੀਆਂ ਨਾਲ ਵੀ ਤਾਂ ਕਰ ਰਹੇ ਹੋ ਜੀ ਅਤੇ ਉਹਨਾਂ ਦਾ ਇਹ ਜਵਾਬ ਸੀ ਅਸੀਂ ਤੁਹਾਡੇ ਨਾਲ ਵੀ ਤਾਂ ਕਰਨਾ ਚਾਹੁੰਦੇ ਤੁਹਾਡੀ ਕੰਪਨੀ ਦਾ ਵੀ ਫਰੈਂਚਾਈਜ਼ ਵਗੈਰਾ ਲੈਣੀ ਚਾਹੁੰਦੇ ਹਾਂ ਵੀ ਸਾਨੂੰ ਜੋ ਤੁਹਾਡੀ ਕੰਪਨੀ ਦੇ ਪ੍ਰੋਡਕਟ ਦੇ ਵਿੱਚ ਹੈਗਾ ਹੋਰ ਕਿਸੇ ਚ ਨਹੀਂ ਬਿਲਕੁਲ ਕਈ ਵਾਰੀ ਇੱਦਾਂ ਹੁੰਦਾ ਜੱਗੀ ਜੀ ਕਿ ਆਪਣੇ ਕਈ ਸੱਜਣ ਮਿੱਤਰ ਜਿਹੜੇ ਨੇ ਉਹ ਪ੍ਰਾਈਸ ਦੇ ਉੱਤੇ ਵੀ ਗੱਲਬਾਤ ਕਰਦੇ ਆ ਸੋ ਫਿਰ ਮੈਂ ਉਹਨਾਂ ਨੂੰ ਕਹਿੰਦਾ ਨਾ ਠੀਕ ਹੈ ਤੁਸੀਂ ਪ੍ਰਾਈਸ ਕੰਪੇਅਰ ਜ਼ਰੂਰ ਕਰੋ ਪਰ ਕੰਪੇਅਰ ਫਿਰ ਐਪਲ ਟੂ ਐਪਲ ਕਰੋ ਹੁਣ ਜੇ ਐਪਲ ਨੂੰ ਔਰੇਂਜ ਨਾਲ ਕੰਪੇਅਰ ਕਰੋਗੇ ਇੱਕ ਬੰਦਾ ਜਿਹੜਾ ਹੈ ਉਹ ਪਤਾ ਹੀ ਨਹੀਂ ਤੁਹਾਨੂੰ ਸਮਾਨ ਕੀ ਤੁਹਾਡੀ ਛੱਤ 'ਤੇ ਲੱਗ ਰਿਹਾ ਬਿਲਕੁਲ ਦੂਜੀ ਕੰਪਨੀ ਜਿਹੜੀ ਹੈ ਉਹ ਤੁਹਾਨੂੰ ਗਰੰਟੀ ਦੇ ਰਹੀ ਹੈ ਪ੍ਰੋਡਕਸ਼ਨ ਦੀ ਗਰੰਟੀ ਦੇ ਰਹੀ ਹੈ ਅਤੇ ਉਹਦੇ ਪਿੱਛੇ ਅਸੀਂ ਖੜੇ ਹਾਂ ਆਪਣੇ ਪ੍ਰੋਡਕਟ ਦੇ ਪਿੱਛੇ ਉਹਦੀ ਉਹਦੀ ਵਾਰੰਟੀ ਦੇ ਨਾਲ ਅਤੇ ਥੋੜ੍ਹਾ ਬਹੁਤ ਪ੍ਰਾਈਸ ਦਾ ਫਰਕ ਤਾਂ ਹੋਣਾ ਹੈ ਇਹ ਇਹ ਬਿਲਕੁਲ ਇਹ ਨਹੀਂ ਹੁੰਦਾ ਕਿ ਇੱਕ ਕੋਈ ਜੰਕ ਚੁੱਕ ਕੇ ਲਾ ਰਿਹਾ ਅਤੇ ਇੱਕ ਕੰਪਨੀ ਪੂਰੀ ਆਪਣਾ ਸਾਰਾ ਕੁਛ ਉਹ ਹੈ ਨਾ ਵਾਰੰਟੀਜ਼ ਐਂਡ ਆਲ ਦਾ ਸਟਾਫ ਸੋ ਉਹ ਚੀਜ਼ ਜਿਹੜੀ ਹੈ ਜਦੋਂ ਵੀ ਮੇਰੀ ਇੱਕ ਇਹ ਬੇਨਤੀ ਹੈ ਸਾਰੇ ਆਪਣੇ ਭਾਈਚਾਰੇ ਨੂੰ ਵੀ ਵੀ ਤੁਸੀਂ ਜਦੋਂ ਪ੍ਰਾਈਸ ਕੰਪੇਅਰ ਕਰਦੇ ਹਾਂ ਤਾਂ ਪ੍ਰੋਡਕਟ ਵੀ ਕੰਪੇਅਰ ਕਰਿਆ ਕਰੋ ਜੀ ਬਿਲਕੁਲ ਫਰਕ ਤੁਹਾਨੂੰ ਨਿਕਲੂਗਾ 19 ਕੀ ਦਾ ਵੀ ਨਹੀਂ 20 ਕੀ ਦਾ ਨਿਕਲਣਾ ਜਸ ਮਾਮੂਲੀ ਜਿਹਾ ਪਰ ਉਹ 25 ਜਾਂ 30 ਸਾਲ ਦੇ ਵਿੱਚ ਜਿਹੜਾ ਵਕਫਾ ਹੈ ਉਹਦੇ ਵਿੱਚ ਉਹ ਤੁਹਾਨੂੰ ਫਿਰ ਡੈਮੇਜ ਉਹਦਾ ਬਹੁਤ ਜ਼ਿਆਦਾ ਹੋ ਡੈਮੇਜ ਬਹੁਤ ਜ਼ਿਆਦਾ ਔਰ ਇੱਕ ਵਾਰੀ ਫਸ ਗਏ ਹਾਂਜੀ ਅਤੇ ਫਿਰ ਫਸ ਗਏ ਨਹੀਂ ਫਿਰ ਨਿਕਲਿਆ ਨਹੀਂ ਫਿਰ ਇਹਦਾ ਹੱਲ ਹੈ ਨਹੀਂ ਵੀ ਚੱਲ ਭਾਈ ਲਾ ਤਾਂ ਕਿਸੇ ਹੋਰ ਨੇ ਵੀ ਹੁਣ ਤੁਸੀਂ ਸਲੀਵਾ ਜੀ ਹੁਣ ਤੁਸੀਂ ਅੱਗੇ ਦੇਖ ਲਓ ਉਹਨੂੰ ਕੁਛ ਕਰ ਲਓ ਉਹ ਨਹੀਂ ਹੋਣਾ ਔਰ ਬਹੁਤ ਕੇਸ ਇਹ ਭਾਜੀ ਹੋਏ ਨੇ ਬਹੁਤ ਕੇਸ ਇਹ ਹੋਏ ਨੇ ਔਰ ਸਾਡੇ ਵੀ ਇੱਕ ਮਤਲਬ ਪਤਾ ਨਹੀਂ ਕਿੱਦਾਂ ਦੀਆਂ ਗੱਲਾਂ ਕਰਦੇ ਨੇ ਜਿਹੜੇ ਬੰਦੇ ਹੈਗੇ ਨੇ ਕੀ ਲੋਲੀਪੋਪ ਦਿੰਦੇ ਨੇ ਅਤੇ ਬੰਦਾ ਆਪਣੇ ਆਪ ਖਿੱਚਿਆ ਤਾਂ ਸਾਡੇ ਵੀ ਹੁਣ ਜਿਹੜੇ ਮਿੱਤਰ ਲਵਾਇਆ ਇੱਥੇ ਟਰੇਸੀ ਤੁਹਾਡੇ ਕੋਲੋਂ ਅਤੇ ਉਹ ਵੀ ਤਾਂ ਇੱਕ ਵਾਰੀ ਤਾਂ ਹੋ ਗਿਆ ਸੀਗਾ ਫਸ ਗਿਆ ਸੀ ਪੂਰਾ ਉਹ ਮੈਨੂੰ ਉਲਟਾ ਫੋਰਸ ਕਰ ਰਿਹਾ ਸੀਗਾ ਵੀ ਦੇਖੋ ਜੀ ਆਹ ਚੀਜ਼ ਆਹ ਚੀਜ਼ ਆਹ ਚੀਜ਼ ਮੈਂ ਕਿਹਾ ਤੂੰ ਇੱਕ ਵਾਰੀ ਜਸ ਭਾਈ ਨੂੰ ਫੋਨ ਕਰ ਲਾ ਬਿਲਕੁਲ ਅਤੇ ਕਹਿੰਦਾ ਭਾਅ ਜੀ ਜਸ ਭਾਈ ਨੂੰ ਫੋਨ ਕਰ ਲਿਆ ਫਿਰ ਉਹਨਾਂ ਕੋਲ ਨਾ ਲਵਾਇਆ ਤਾਂ ਮੈਂ ਗੁੱਸਾ ਕਰਨਗੇ ਮੈਂ ਕਿ ਕੰਮ ਕਾਰ 'ਚ ਇੱਦਾਂ ਨਹੀਂ ਹੁੰਦਾ ਫਿਰ ਉਹ ਬਹੁਤ ਖੁਸ਼ ਹੈ ਹਾਂ ਨਹੀਂ ਨਹੀਂ ਬਿਲਕੁਲ ਜੀ ਇਹ ਮੈਂ ਉਹੀ ਆ ਨਾ ਵੀ ਜਿਨ੍ਹਾਂ ਨੇ ਸਮਾਨ ਸਿਰਫ ਵੇਚਣਾ ਹੈ ਨਾ ਉਹ ਤੁਹਾਨੂੰ ਝੂਠ ਵੀ ਬੋਲਣਗੇ ਕਈ ਕੁਛ ਦੱਸਣਗੇ ਲਾਈਕ ਹੁਣ ਦੇ ਜਸਟ ਵਾਂਟ ਟੂ ਸੈਲ ਦੇਅਰ ਸਟਫ ਰਾਈਟ ਮੈਨੂੰ ਇਹ ਹੈ ਕਿ ਚਲੋ ਸਮਾਨ ਵੇਚਣਾ ਵੀ ਜ਼ਰੂਰੀ ਹੈ ਕੰਮ ਵੀ ਕਰ ਰਹੇ ਹਾਂ ਪਰ ਆਪਣਾ ਭਾਈਚਾਰਾ ਵੀ ਤਾਂ ਹੈਗਾ ਨਾ ਭਾਈਚਾਰਾ ਆਪਣੀ ਕਮਿਊਨਿਟੀ ਦੇ ਵਿੱਚ ਕੰਮ ਕਰ ਰਹੇ ਹਾਂ ਕੱਲ੍ਹ ਨੂੰ ਕਿਤੇ ਕੋਈ ਇਸ਼ੂ ਆਇਆ ਅਤੇ ਸਲੀਵਾ ਨੂੰ ਜਿਹੜਾ ਆ ਉਹਨੂੰ ਇਲਾਮਾਬਾਦ 'ਚ ਜਾਣਾ ਹੈ ਮੈਨੂੰ ਪਹਿਲਾਂ ਆਉਣਾ ਬਿਲਕੁਲ ਸੋ ਤਾਂ ਕਰਕੇ ਮੇਰੀ ਕੋਸ਼ਿਸ਼ ਸਰ ਇਹੀ ਹੈ ਕਿ ਵਧੀਆ ਤੋਂ ਵਧੀਆ ਤਰੀਕੇ ਨਾਲ ਸਰਵਿਸ ਦਿੱਤੀ ਜਾਵੇ ਅਤੇ ਓਲੇ ਵਾਲਾ ਕੰਮ ਜਿਹੜਾ ਉਹ ਨਾਲ ਕੀਤਾ ਜਾਵੇ ਇੱਕ ਇਹ ਵੀ ਕੇਸ ਸਾਡੇ ਜਾਣ ਪਛਾਣ ਦੇ ਵਿੱਚ ਆਇਆ ਸੀ ਸਾਹਮਣੇ ਵੀ ਉਹ ਕਹਿੰਦੇ ਲਵਾ ਲਿਆ ਅਸੀਂ ਅਤੇ ਉਹ ਹੁਣ ਜਦੋਂ ਉਹਨਾਂ ਨੂੰ ਫੋਨ ਕਰਦੇ ਹਾਂ ਅਤੇ ਉਹ ਕਹਿੰਦੇ ਜੀ ਇਸ ਕੰਮ ਵਾਸਤੇ ਤਾਂ ਇਸ ਨੰਬਰ 'ਤੇ ਹੋਰ ਕਾਲ ਕਰੋ ਜੀ ਆਹ ਕੰਮ ਆ ਤਾਂ ਜੀ ਹੋਰ ਨੰਬਰ 'ਤੇ ਕਾਲ ਕਰੋ ਜੀ ਵੀ ਬੈਟਰੀ ਖਰਾਬ ਹੋ ਗਈ ਹੈ ਤਾਂ ਹੋਰ ਨੰਬਰ 'ਤੇ ਕਾਲ ਕਰੋ ਕੋਈ ਆਹ ਜਿਹੜੇ ਲੱਗੇ ਹੋਏ ਉੱਪਰ ਪਲੇਟਾਂ ਹੈਗਾ ਉਹ ਖਰਾਬ ਹੋ ਗਈ ਤਾਂ ਹੋਰ ਨੰਬਰ 'ਤੇ ਕਾਲ ਕਰੋ ਉਹਦਾ ਕੀ ਕਾਰਨ ਇਹਦਾ ਮਤਲਬ ਉਹ ਬੰਦੇ ਕੀ ਕਰਦੇ ਹੈਗੇ ਵੀ ਅਲੱਗ ਅਲੱਗ ਇੱਕ ਚੀਜ਼ ਇੱਥੋਂ ਲੈ ਲਈ ਜਿਹੜੀ ਸਸਤੀ ਮਿਲ ਗਈ ਇੱਕ ਇੱਥੋਂ ਲੈ ਲਈ ਅਤੇ ਉਹ ਲਾ ਕੇ ਅਤੇ ਪੈਸੇ ਆਪਣਾ ਕਮਿਸ਼ਨ ਲੈ ਲਿਆ ਬਿਲਕੁਲ ਤੁਸੀਂ ਹੁਣ ਆਪਾਂ ਗੱਲ ਕਰਦੇ ਰਹੇ ਨੇ ਤੁਹਾਨੂੰ ਵੀ ਪਤਾ ਲੱਗ ਗਿਆ ਕਿ ਮਸਲਾ ਕੀ ਹੈ ਹਾਂਜੀ ਬਿਲਕੁਲ ਬਿਲਕੁਲ ਜੀ ਉਹ ਹੀ ਹੈ ਕਿ ਉਹ ਜਿਹੜੇ ਰੀਸੈਲਰ ਬੈਠੇ ਨੇ ਨਾ ਸਰ ਕਈ ਤਾਂ ਬੰਦੇ ਘਰਾਂ 'ਚੋਂ ਕੰਮ ਕਰੀ ਜਾਂਦੇ ਨੇ ਆਪਣੇ ਗਰਾਜ 'ਚੋਂ ਕੰਮ ਕਰੀ ਜਾਂਦੇ ਉਹਨਾਂ ਨੇ ਬੈਠੇ ਰਹੇ ਜਿੱਥੋਂ ਪੈਨਲ ਸਸਤੇ ਮਿਲ ਗਏ ਉਹਨਾਂ ਨੇ ਉੱਥੋਂ ਪੈਨਲ ਚੱਕ ਲੈਣੇ ਆ ਜਿੱਥੋਂ ਇੰਸਟਾਲਰ ਉਹਨਾਂ ਨੂੰ ਸਸਤੇ ਹਾਇਰ ਹੋ ਗਏ ਨੋ ਮੈਟਰ ਉਹ ਅਪਰੂਵਡ ਹੈਗੇ ਨੇ ਕਿਸੇ ਦੇ ਜਾਂ ਨਹੀਂ ਉੱਥੋਂ ਉਹਨਾਂ ਨੇ ਇੰਸਟਾਲਰ ਹਾਇਰ ਕਰ ਲੈਣੇ ਸੋ ਜਿਹੜਾ ਸਸਤਾ ਸਮਾਨ ਉਹਨਾਂ ਨੂੰ ਕਿਉਂਕਿ ਉਹਨਾਂ ਨੇ ਆਪਣੇ ਪੈਸੇ ਬਣਾਉਣੇ ਹੈ ਨਾ ਵਿੱਚੋਂ ਬਣਾ ਕੇ ਸਮਾਨ ਇੱਧਰੋਂ ਉੱਧਰੋਂ ਇਕੱਠਾ ਕਰਕੇ ਤੁਹਾਡੇ ਛੱਤ 'ਤੇ ਲਾ ਦਿੱਤਾ ਜੀ ਹੁਣ ਜਿੱਥੋਂ ਪੈਨਲ ਉਹਨਾਂ ਨੇ ਕਿੱਥੋਂ ਖਰੀਦੇ ਨੇ ਉਹ ਤੁਹਾਡੇ ਵੱਲ ਨਹੀਂ ਗਏ ਉਹਦੇ ਵੱਲ ਗਏ ਬਿਲਕੁਲ ਰਾਈਟ ਤੁਸੀਂ ਪੈਨਲ ਵਾਲਿਆਂ ਨੂੰ ਕਾਲ ਕਰਨੀ ਹੈ ਉਹਨਾਂ ਨੇ ਕਹਿਣਾ ਤੁਹਾਨੂੰ ਤਾਂ ਅਸੀਂ ਵੇਚੇ ਨਹੀਂ ਜੀ ਉਹਨਾਂ ਨੂੰ ਕਾਲ ਕਰੋ ਉਹਨਾਂ ਨੂੰ ਕਾਲ ਕਰੋ ਜੇ ਉਹਨਾਂ ਨੂੰ ਕਾਲ ਕੀਤੇ ਉਹਨਾਂ ਨੇ ਇੰਸਟਾਲਰ ਨੇ ਪਤਾ ਨਹੀਂ ਗਲਤ
ਤੇ ਜਿਵੇਂ ਕਹਿੰਦੇ ਹੁੰਦੇ ਨਾ ਵੀ ਕੋਈ ਬੰਦਾ ਬੜੀ ਦੇਰ ਮਰੀਜ਼ ਰਹਿ ਜਾਵੇ ਹਸਪਤਾਲ ਦੇ ਵਿੱਚ, ਅੱਧਾ ਡਾਕਟਰ ਬਣ ਜਾਂਦਾ ਜੀ ਜੀ ਜੀ, ਤੇ ਹੁਣ ਮਾੜਾ ਮੋਟਾ ਤਾਂ ਕੋਈ ਸਲੀ ਪੁੱਛਦਾ, ਸਲੀਵਾ ਵਾਰ ਪੁੱਛਦਾ, ਸੋਜਰ ਵਾਰ ਪੁੱਛਦਾ, ਇੰਨੀ ਕੁ ਜਾਣਕਾਰੀ ਤਾਂ ਮੈਂ ਆਪਣੇ ਤੌਰ 'ਤੇ ਦੇਣਾ। ਅੱਛਾ, ਇੱਕ ਹੋਰ ਇਹ ਆ ਜਿਹੜੀ ਤੁਸੀਂ ਹੁਣ ਗੱਲ ਕੀਤੀ ਹੈ, ਇਹਦੇ ਕੇਸ ਆਪਣੇ ਤੁਹਾਡੇ ਵੀ ਸਾਂਝੇ ਮਿੱਤਰ ਨੇ ਆਪਣੇ ਮਡਿਸ 'ਚ ਜੀ, ਉਹਨਾਂ ਦੇ 4-5 ਸਾਲ ਲੱਗ ਗਏ ਜੀ ਉਦੋਂ ਬਾਅਦ ਸੋਲਵ ਹੋਣ ਜੀ। ਲਵਾ ਰਿਹਾ ਸੋਲਰ ਸਿਸਟਮ ਜੀ, ਜਿੱਥੋਂ ਲਵਾਇਆ ਮੁੜ ਕੇ ਪ੍ਰੋਬਲਮ ਸ਼ੁਰੂ ਹੋ ਗਈ, ਉਹਨੇ ਪੇਮੈਂਟਾਂ ਰੋਕਤੀਆਂ। ਪੇਮੈਂਟਾਂ ਰੋਕਣ ਤੋਂ ਬਾਅਦ ਜਿਹੜੀਆਂ 4-5 ਸਾਲ ਉਹਦੇ ਲੱਗ ਗਏ ਸੀਗੇ ਜਿਹੜੇ ਉਹਨੇ ਇਨ ਫਾਈਨੈਂਸ ਕਰਾਇਆ ਹੋਏਗਾ ਨਾ, ਪੇਮੈਂਟਾਂ ਰੋਕਤੀਆਂ, ਫਿਰ ਉਹਨੂੰ ਹੁਣ 4-5 ਸਾਲ ਲੱਗ ਗਏ ਇਸ ਕੰਮ ਨੂੰ। ਸੋ ਇਸੇ ਕਰਕੇ ਅਸੀਂ ਕਹਿੰਦੇ ਵੀ ਸਲੀਵਾ ਦੇ ਵਾਸਤੇ ਤੁਹਾਨੂੰ ਵੱਖ ਵੱਖ ਥਾਵਾਂ 'ਤੇ ਫੋਨ ਨਹੀਂ ਕਰਨੇ ਪੈਣੇ, ਮਗਜ਼ ਖਪਾਈ ਨਹੀਂ ਕਰਨੀ ਪੈਣੀ। ਅਤੇ ਦੂਜੀ ਗੱਲ ਇਹ ਆ ਗਈ ਕਿ ਆਪਾਂ ਹੁਣ ਪ੍ਰੋਗਰਾਮ ਹੁਣ ਥੋੜ੍ਹੇ ਸਮੇਂ ਦੇ ਘੱਟ ਕਰਤਾ ਥੋੜ੍ਹਾ ਸਮਾਂ, ਅਤੇ ਜਦੋਂ ਇਨਰੋਲ ਕਰਨ ਵਾਸਤੇ ਕੀ ਕਰਨਾ ਚਾਹੀਦਾ ਨਵੇਂ ਬੰਦੇ ਨੂੰ? ਨਵੇਂ ਬੰਦੇ ਨੂੰ ਸਭ ਤੋਂ ਪਹਿਲਾਂ ਜੀ, ਜਦੋਂ ਮੈਨੂੰ ਕਾਲ ਆਉਂਦੀਆਂ ਨੇ ਕਾਲਾਂ ਕਰਦੇ, ਤਾਂ ਸਭ ਤੋਂ ਪਹਿਲੀ ਗੱਲ ਸਾਨੂੰ ਇਹ ਪਤਾ ਕਰਨਾ ਪੈਂਦਾ ਕਿ ਉਹਨਾਂ ਦੀ ਕੰਜ਼ੰਪਸ਼ਨ ਕਿੰਨੀ। ਬਿਲਕੁਲ, ਸਾਰੇ ਸਾਲ ਦੀ ਕੰਜ਼ੰਪਸ਼ਨ ਕਿੰਨੀ ਹੈ, ਜੇ ਉਹ ਆਪਣਾ ਇੱਕ ਬਿੱਲ ਬਿਜਲੀ ਦਾ ਬਿੱਲ ਜਿਹੜਾ, ਅੱਛਾ ਕਈ ਬੰਦੇ ਇਹ ਵੀ ਹੈਗੇ ਨੇ ਜਿਵੇਂ ਚਲੋ ਆਪਾਂ ਗੱਲ ਕਰਨ ਲੱਗੇ ਕਿ ਉਹ ਉੱਦਾਂ ਦੱਸੇ ਜਾਂਦੇ ਹੋ ਕਿ ਸਾਡਾ $400 ਬਿੱਲ ਆ ਗਿਆ, ਹਾਂਜੀ ਸਾਡਾ $200 ਬਿੱਲ ਆ ਗਿਆ, ਹਾਂਜੀ ਇੱਦਾਂ ਨਹੀਂ ਰਾਈਟ। ਅਸੀਂ ਸਾਨੂੰ ਹੁੰਦਾ ਕਿ ਸਾਰਾ ਕੁਝ ਜਿਹੜਾ ਵਧੀਆ ਤਰੀਕੇ ਨਾਲ ਹੋਵੇ, ਸਾਨੂੰ ਬਿੱਲ ਭੇਜੋ, ਅਸੀਂ PG&E ਨਾਲ ਜਾਂ ਜਿਹੜਾ ਵੀ ਇਲੈਕਟ੍ਰੀਸਿਟੀ ਪ੍ਰੋਵਾਈਡਰ ਆ ਉਹਦੇ ਨਾਲ ਆਪ ਗੱਲ ਕਰਾਂਗੇ, ਠੀਕ ਹੈ, ਸਾਰਾ ਕਨਫਰਮ ਕਰਕੇ ਫਿਰ ਤੁਹਾਨੂੰ ਪ੍ਰਪੋਜ਼ਲ ਬਣਾ ਕੇ ਦੇਵਾਂਗੇ। ਵਾਹ ਜੀ ਵਾਹ, ਇਹ ਵੀ ਗੱਲ ਹੈਗੀ ਆ, ਕਿਉਂਕਿ ਇਹ ਤੁਸੀਂ ਫਿਰ ਐਵਰੇਜ ਚੈੱਕ ਕਰੋਗੇ ਲਗਭਗ ਸਾਲ ਦੀ। ਕੱਲਾ ਅਮਾਊਂਟ ਨਹੀਂ ਜੀ, ਉਹਦੀ ਜਿਹੜੇ ਕਿੰਨੇ ਵਾਟ ਆਪਾਂ ਯੂਜ਼ ਕਰ ਰਹੇ ਹਾਂ, ਕਿੰਨੇ ਨੂੰ ਪਰ ਵਾਟ ਆਪਾਂ ਨੂੰ ਬਿਜਲੀ ਪੈ ਰਹੀ ਹੈ, ਉਹ ਸਾਰਾ ਕੈਲਕੂਲੇਟ ਕਰਨ ਲਈ ਮਹੀਨੇ ਦੇ ਅੰਦਾਜ਼ਾ ਕਿੰਨੇ, ਬਿਲਕੁਲ ਸਾਨੂੰ ਬਿੱਲ ਦੇਖਣਾ ਬੜਾ ਜ਼ਰੂਰੀ ਹੋ ਜਾਂਦਾ ਜੀ। ਸੋ ਉਹ ਤਾਂ ਮੈਂ ਕਹਿੰਦਾ ਕਿ ਜੇ ਸਾਨੂੰ ਪੂਰੀ ਇਨਫੋਰਮੇਸ਼ਨ ਐਕੂਰੇਟ ਹੋਊਗੀ, ਉਨੀ ਐਕੂਰੇਟ ਤੁਹਾਨੂੰ ਪ੍ਰਪੋਜ਼ਲ ਦੇਵਾਂਗੇ ਬਣਾ ਕੇ। ਅੱਛਾ, ਜਿਵੇਂ ਅੱਜ ਕੱਲ੍ਹ ਕਾਫੀ ਜ਼ਰੂਰਤ ਹੈ ਔਰ ਬਹੁਤ ਡਿਮਾਂਡ ਵੀ ਬਹੁਤ ਜ਼ਿਆਦਾ, ਗਰਮੀ ਵੀ ਬਹੁਤ ਜ਼ਿਆਦਾ ਹਜੇ ਹੈਗੀ ਕੈਲੀਫੋਰਨੀਆ ਦੇ ਵਿੱਚ, ਅਤੇ ਲੋਕ ਫਟਾਫਟ ਫਿਰ ਲਵਾਉਣਾ ਚਾਹੁੰਦੇ, ਪਹਿਲਾਂ ਸੋਚਦੇ ਨਹੀਂ ਜਦੋਂ ਸਿਰ 'ਤੇ ਪੈਂਦੀ, ਤਾਂ ਫਿਰ ਬੰਦਾ ਕਹਿੰਦਾ ਯਾਰ ਫਟਾਫਟ, ਕਹਿੰਦੇ ਵੀ ਵਿਹੜੇ ਆਈ ਜਾਂ ਤੇ ਵਿੰਨੋ ਕੁੜੀ ਦੇ ਕੰਨ ਵੀ ਹੁਣ ਕੱਟ ਲੱਗਣੇ ਸ਼ੁਰੂ ਹੋ ਗਏ, ਤਾਂ ਫਟਾਫਟ ਲਵਾ ਲਈਏ। ਅਤੇ ਜਿਹੜੇ ਫਟਾਫਟ ਵਾਲੇ ਨੇ ਉਹਨਾਂ ਨੂੰ ਕਿੰਨਾ ਕੁ ਟਾਈਮ ਲੱਗਦਾ ਤੁਹਾਡੇ ਨਾਲ ਕੰਟਰੈਕਟ ਕਰਨ ਤੋਂ ਬਾਅਦ? ਫਟਾਫਟ ਦਾ ਵੀ ਜੇ ਜਿੰਨਾ ਮਰਜ਼ੀ ਪ੍ਰਾਇਓਰਟੀ 'ਤੇ ਪਾ ਲਈਏ ਜੀ, ਅੱਜ ਕੱਲ੍ਹ ਪਰਮਿਟ ਲੈਂਦੇ ਆ ਟਾਈਮ ਲੱਗ ਜਾਂਦਾ, ਸੋ ਐਟਲੀਸਟ ਤੁਸੀਂ ਲਾ ਕੇ ਚਲੋ 3 ਮਹੀਨੇ ਦਾ ਸਮਾਂ ਲੱਗ ਜਾਂਦਾ। ਅਤੇ ਜਿਹੜੇ ਫਟਾਫਟ ਵਾਲੇ ਜਾਂ ਜੋ ਵੀ ਹੈਗੇ, ਉਹਨਾਂ ਨੂੰ ਇਸ ਵੇਲੇ ਤਾਂ ਸਾਲ ਵੀ ਖਤਮ ਹੋਣ ਵਾਲਾ ਜੀ, ਜੇ ਆਪਾਂ ਇਸ ਸਾਲ ਦੇ ਵਿੱਚ ਦਸੰਬਰ ਤੱਕ ਆਪਣਾ ਸਿਸਟਮ ਇੰਸਟਾਲ ਹੋ ਜਾਂਦਾ, ਤਾਂ ਆਪਾਂ ਜਨਵਰੀ ਦੇ ਵਿੱਚ ਟੈਕਸ ਕਲੇਮ ਕਰ ਸਕਦੇ। ਇੰਸਟਾਲ ਹੋ ਜਾਂਦਾ ਜਾਂ ਇਨਰੋਲ ਹੋ ਜਾਂਦਾ? ਹੋਣਾ ਤਾਂ ਇੰਸਟਾਲ ਹੀ ਚਾਹੀਦਾ, ਤੇ ਪਰ ਇਹ ਵੀ ਜੇ ਇਨਰੋਲ ਵੀ ਹੋਇਆ, ਇਨਰੋਲ ਵੀ ਹੋ ਗਿਆ ਤੇ 10-15 ਦੇ ਉੱਪਰ ਵੀ ਚਲ ਗਿਆ, ਸਫੀਸ਼ੀਐਂਟ ਵਰਕ ਹੋਇਆ ਹੋਵੇ ਜੀ, ਤੇ ਫਿਰ ਵੀ ਉਹ ਕਲੇਮ ਕਰ ਸਕਦੇ ਆ ਜੀ। ਤੇ ਅਦਰਵਾਈਜ਼ ਜੇ ਉਹ ਚੀਜ਼ ਜਨਵਰੀ ਚਲੇਗੀ ਜਾਂ ਫੈਬਰੀ ਚਲੇਗੀ, ਫਿਰ ਆਪਾਂ ਨੂੰ 10 ਮਹੀਨੇ ਜਾਂ 12 ਮਹੀਨੇ ਲਗਭਗ ਕਈ ਤਾਂ ਕਹਿੰਦੇ ਜੀ ਸਲੀਵਾ ਨੇ ਹਿੱਸਾ ਤਾਂ ਨਹੀਂ ਪਾ ਲਿਆ ਜਸ ਪੰਜਾਬੀ 'ਚ, ਵੀ ਇੰਨੀ ਜ਼ਿਆਦਾ ਐਡ ਆਉਂਦੀ, ਅਸੀਂ ਕਿਹਾ ਵੀ ਨਹੀਂ ਚਲੋ ਐਡ ਪ੍ਰਮੋਸ਼ਨ ਆਪੋ ਆਪਣੀ ਹਰ ਬੰਦਾ ਕਰਦਾ। ਤੇ ਹੁਣ ਪ੍ਰੋਗਰਾਮ ਅੱਜ ਦਾ ਇੱਥੇ ਸਮਾਪਤ ਕਰਦੇ ਜੀ ਆਪਾਂ, ਠੀਕ ਹੈ ਸਰ, ਅਗਲੀ ਜਾਣਕਾਰੀ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।